हूं भी यही दिल्ली तो आया सी आंदा मेरे को खड़ गया जी कहना जी इसे हम कूट भी लेते हैं गल च पाया होया भरना दसदा कि किते काम मिल गया अज चाह असी जग च पाई फिरदे आ तू खिचला ना कर असी तेनू पे आ जांगे घरे आके वो सुक जांदा रे बस चेक की करनी एक नंबर माहौल आ जावा यार तेरे पीठे का की छानना ते ब्याह दा की असी सीधे साधे सिंपल बंदे आ गए नहीं पता सी इधर व्यापारियां व्यापारियां दे सिंग फस गए सीगे अरली मोढे ते कही ते ले लिया रब दा नाम नौजवानां ने ला के चप्पलां सलूट कर दे खूंजे कुटण दी अपार सफलता तो बाद गग्गू दी तैयारी भाई नवी नवी जी लगदी है तैयारी आया समा सवेरे दे 8:15 बजे दा होया 10 जिम की ड्यूटी तो हाजिर सी इधर गड्डी खड़ी सामने रोड ते इनोवा क्रिस्टा ते अपना पिंड का मित्र भाई गोल्डी सत श्रीकाल गोल्डी वालों सारे अपनी सत श्रीकाल बाद करा दोबारे तो दिल्ली तो आया गेड़ा ला के बई हुणी गड्डी ते एयरपोर्ट का तो इस बई को इनोवा क्रिस्टा गड्डिया नहीं गिया ब्रांड न्यू जमा एकदम ओके रिपोर्ट ते भाई स्पैशल टूर होवे जां स्पैशल एयरपोर्ट दा गेड़े बस ई गेड़े कढ़दा गा ते अपने पिंड दा मित्र हैगा मैं सोचा चल भी अज खड़े हैं इत्थे मिले हैं बावा टाइम बाद मिले क्योंकि बाहर अंदर तुरे फिरदा रहिंदा गड्डी लैके फिरे ते मैं चल गलबात कर लैने माड़ी नाले ਗੱਡੀ ਬਾਰੇ ਦੱਸ ਦਿੰਦੇ ਆ ਬਈ ਕਈ ਵਾਰੀ ਵੀਰ ਭਾਈ ਪਿੰਡ ਦੇ ਵੀ ਇਹੋ ਜਿਹੇ ਗੋਲਡੀ ਬਾਈ ਜਿਨ੍ਹਾਂ ਨੂੰ ਹਨਾ ਪਤਾ ਨਹੀਂ ਹੁੰਦਾ ਬਈ ਕਈ ਵੀਰ ਇੱਥੇ ਮੇਰੇ ਕੋਲੇ ਆ ਕੇ ਕਹਿ ਬਾਅਦ 'ਚ ਕਿਹਾ ਗਿਆ ਬਈ ਸਾਨੂੰ ਤਾਂ ਪਤਾ ਹੀ ਨਹੀਂ ਸਰ ਗੋਲਡੀ ਕੋਲੇ ਵੀ ਗੱਡੀਆਂ ਨੇ ਇਹ ਇਹਦਾ ਮਿੱਤਰ ਦਾ ਪਿੰਡ ਹੈਗਾ ਢਾਣੀ 'ਚ ਆਪਾਂ ਜਿੱਥੋਂ ਖੇਤ ਜਾਂਦੇ ਹੁੰਦੇ ਹਾਂ ਆਪਣੀ ਨਹਿਰ ਟੱਪ ਕੇ ਅਤੇ ਉਸ ਸਾਈਡ ਅਤੇ ਪਿੰਡ 'ਚ ਕਈ ਵਾਰੀ ਮੈਂ ਪਤਾ ਨਹੀਂ ਹੁੰਦਾ ਚੱਲ ਥੋੜ੍ਹੀ ਜਿਹੀ ਜਿੱਦਾਂ ਆਪਣਾ ਬਲੌਗ ਆਪਾਂ ਗੋਲਡੀ ਤੋਂ ਸਟਾਰਟ ਕਰ ਲਿਆ ਕਿ ਬਾਈ ਦੇ ਨਾਲ ਤਾਂ ਗੱਡੀ ਬਾਰੇ ਦੱਸ ਹੋ ਜੂਗਾ ਪਿੰਡ ਦੇ ਲੋਕਾਂ ਨੂੰ ਜਾਂ ਬਈ ਆਸੇ ਪਾਸੇ ਏਰੀਏ 'ਚ ਕਿਸੇ ਵੀਰ ਨੂੰ ਗੱਡੀ ਚਾਹੀਦੀ ਹੁੰਦੀ ਆ ਸਪੈਸ਼ਲ एयरपोर्ट ते जाण वास्ते जां स्पैशल टूर लाउणे होण लंबी कोई बाड़ दे उहनां वास्ते स्पैशल दो गड्डियां पिछे चमचमाउंदी गड्डी तुहानूं ब्रांड न्यू ते ई मॉडल दिखदी आ ते दूजी गड्डी भी क्रिस्टा ही हैगी इनोवा क्रिस्टा जमां बिल्कुल ब्रांड न्यू ते बाई दा तुहानूं नंबर दस्सांगे गोल्डी दा थले इत्थे आपां स्क्रीन ते हाँ बस बोलण दी लोड़ नहीं आ स्क्रीन ते तुसीं जिहड़ा नंबर पढ़ रहे हो गोल्डी पिंड सूरतिया जिला सरसा अपने एरिए कितने मानसा बठिंडा तो सरसे वाली साइड इधरों असी जमा सेंटर से पैने गए इन्होंने पिंड मतलब इन्होंने जिले के किसी वीर स्पैशल एयरपोर्ट वास्ते गड्डी चाहिए हो टूर वास्ते चाहिए हो इस नंबर से बाई नाल गोल्डी नाल संपर्क करो अपने पिंड का मित्र हैगा सही है तो खास खबर एक नज़र तो हूँ भी यही दिल्ली तो आया सी आंदा मेरे को खड़ गया जी कहना बाबा दिन हो गए मिले मिल जाएंगे नाले तो वैसे मैंने हूँ जिम की डेट तो छुट्टी हो गई समा 8:30 बजे के नेड़े ही हैगा तो इस वे मैं बेहला हो इन्ना कहना जाता जाता चल ये चढ़ जू घर चलते नाले अंदर गड्डी की एक नज़र बच जूगी तो वैसे भी गड्डी तो नवी है नज़र मारने वाली तो कोई गल ही नहीं तो बाकी गुड मॉर्निंग जी सत श्री अकाल सारिआं नूं स्वागत है अपने नवे ब्लॉग च अज 16 नवंबर 1 मगर साल 2023 ते दिन हैगा वीरवार दा तू भाई लंबे टूर पिंड दा नाम सूरतिया दस दिना उन्हें गल भी दस कई बार भुल जाना उन्होंने धन्यवाद भाई सारा दा वीडियो ते क्लिक करने वास्ते एंड तक लाइव देखो ब्लॉग थोड़ा वाकई बहुत ज्यादा वधिया लगन वाला इस गल की गरंटी असीं गोल्ड ही तो दवाने ये गरंटी तेरी गरंटी मैं लगी आ ठीक है भाई नहीं नहीं सही है नहीं काट दे नहीं अनघट हों अपना काम सही है जेनुअन एक नंबर हों पिंड वाला देसी माहौल चल दिखाते रहने सूँ तो बने रहो एंड तक नाल नाल लाइक सही शेयर सबसक्राइब पहले ही कर सकते हो अखा बेच के क्योंकि इस गल की गरंटी होंगी है कि भी प्योर है काम देसी शुद्ध भाषा जी परिवार च बैठ के देख सकते हो तो नाल ही इंस्टाग्राम ट्विटर ते दूजा कड़ा हुंदा स्नैपचैट इसे ना तो गुरबराड़ ब्लॉग्स तो तुसीं उत्थे संपर्क कर सकदे हो गलबात कर सकदे हो साडे नाल उत्थे भी लाजमी जुड़ियो ते बाकी हुण जिम वधा के चलदे आ घर नूं ते गलबात अगली सारी दिखाउने आ कणक रहिंदी आ थोड़ी बीजण वाली ते उह बीजदे आ अज ते टोटा हैना बस मैं शटर सुट्टदे आ ते चलदे आ आपां गड्डी लै के ਵਾਹਿਗੁਰੂ।
ਜੁੱਤੀ ਝਾੜ ਕੇ ਜੜੀ ਝਾੜ ਕੇ ਜੜੀ ਗੱਡੀ ਆ ਸ਼ਕੀਨ ਗੋਲਡੀ ਦੀ ਗੱਡੀ ਆ ਸ਼ਕੀਨ ਜੱਟ ਵੀ ਹੈ ਹਾਂਜੀ ਸਰ ਕੱਲ ਕਿੰਨੇ ਕ ਵਜੇ ਗਏ ਸੀ ਕੱਲ ਗਿਆ ਸੀਗਾ ਮੈਂ ਇੱਥੋਂ 4 ਵਜੇ ਤੱਕ ਰਿਹਾ ਸੀ ਸ਼ਾਮ ਨੂੰ ਠੀਕ ਹੈ ਤੇ ਅੱਜ ਵੀ ਵੀਰ ਆ ਵਾਪਸ ਲੈ ਕੇ ਚੋਬਰ ਨੂੰ ਕੈਨੇਡਾ ਤੋਂ ਸਾਡੇ ਪਿੰਡ ਦੇ ਨੌਜਵਾਨ ਆਗਾ ਸੁੱਖ ਦੰਦੀ ਵਾਲਾ ਹਾਂ ਸੁੱਖ ਦੰਦੀ ਵਾਲਾ ਤੇ ਕਹਿੰਦੇ ਵੀਰ ਚਿਰਾਂ ਦਾ ਵਿਛੜਿਆ ਹੋਇਆ ਚੋਬਰ ਅੱਜ ਪਰਿਵਾਰ ਨੂੰ ਮਿਲਾਤਾ ਤੇ ਮਿਲਾਪ ਕਰਵਾਉਂਦਾ ਤੇ ਨਾਲ ਵਿਛੋੜੇ ਵੀ ਪਾਉਂਦਾ ਬਈ ਛੱਡ ਕੇ ਵੀ ਬਥੇਰੇ ਨੂੰ ਆਉਂਦਾ 에어ਪੋਰਟ ਤੇ ਰੋਜ਼ ਹਾਂ ਤੇ ਰੋਜ਼ ਦੇ ਗੇੜੇ ਲੱਗਦੇ ਰਹਿੰਦੇ ਤਾਂ ਹੀ ਅੱਜ ਕਈ ਬਾਵਾ ਦਿਨਾਂ ਬਾਅਦ ਮਿਲਿਆ ਚੋਬਰ ਤੇ ਗੱਲਬਾਤ ਹੋ ਗਈ ਚੱਲ ਵਧੀਆ ਮਿਲ ਗਏ ਨਾਲੇ ਗੱਡੀ ਦੀ ਗੱਲਬਾਤ ਹੋ ਗਈ ਪਿੰਡ ਵਾਲੇ ਵੀਰਾਂ ਵਾਸਤੇ ਸਪੈਸ਼ਲ ਜਿਨ੍ਹਾਂ ਨੂੰ ਨਹੀਂ ਪਤਾ ਠੀਕ ਹੈ ਇਧਰ ਮੇਰਾ ਅਚਾਰ ਆਲਾ ਕੰਘਾ ਕੱਲ ਬਾਹਰ ਹੀ ਰਹਿ ਗਿਆ ਇੱਥੇ ਤੇ ਮੈਂ ਭੁਲੱਕੜ ਤਾਂ ਇੰਨਾ ਕਰ ਦੀ ਆਪਦੇ ਨਾਲੇ ਟੋਕਰੇ ਚੱਕ ਕੇ ਲਿਆਉਣ ਵੇਲੇ ਆ ਜਾ ਸੋਚੀ ਜਾਂਦਾ ਸੀ ਕਿ ਕੰਘਾ ਮੈਂ ਇੱਥੇ ਭੁੱਲ ਕੇ ਜਾਊਂਗਾ ਤੇ ਉਹੀ ਗੱਲ ਹੋ ਗਈ ਭੁੱਲ ਹੀ ਗਿਆ ਤੇ ਆਇਆ ਮਿੱਤਰ ਸੁਖਪਾਲ ਸਿੰਘ ਜੀ ਦੰਦੀਵਾਲ ਜੀ ਹਾਂ ਹੈਂ ਸਮਝ ਨਹੀਂ ਕੱਲ ਕੰਮ ਕਿੱਥੇ ਨਾ ਨਾ ਬੰਬੂ ਕਰਦੇ ਧੜਕੇ ਮਾਰੇਗਾ ਪਾਲੇ ਯਾਰ ਬਾਈ ਹੁਣੀ ਐ ਮੈਂ ਕੰਮ ਕਾਰ ਕਰਦੇ ਤੇ ਜੀ ਜੀ ਅੱਛਾ ਮਿੱਤਰ ਹੈ ਜੇ ਇਸੇ ਹਮ ਕੂਟ ਵੀ ਲੈਤੇ ਹੈ ਠੀਕ ਆ ਵੀ ਚੋਬਰ ਬਠਿੰਡਾ ਜੀ ਬਠਿੰਡਾ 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 ਚੜ ਜਾ ਬਠਿੰਡੇ ਚਲ ਗਈ ਹਾਂਜੀ ਵਧੀਆ ਜੀ ਵਧੀਆ ਵਧੀਆ ਚਾਹੀਦੇ ਹੋ ਭਾਈ ਹਾਂਜੀ ਕਿਹੜਾ ਗੱਗੂ ਕੋਈ ਨਾ ਇਹਨੂੰ ਤਾਂ ਦਵਾ ਦਿਆਂਗੇ ਇਹਨੂੰ ਦਵਾ ਦਿਆਂਗੇ ਉੱਧਰ ਥੋੜ੍ਹਾ ਥੋੜ੍ਹਾ ਉਹ ਸ਼ੋਰ ਤਾਂ ਉੱਤੇ ਆ ਗਿਆ ਮੁੜ ਕੇ ਵਾਹ ਪ੍ਰਧਾਨ ਕਹਿੰਦਾ ਗੱਲ ਚ ਪਾਇਆ ਹੋਇਆ ਪਰਨਾ ਦੱਸਦਾ ਕਿ ਕਿਤੇ ਕੰਮ ਮਿਲ ਗਿਆ ਅੱਜ ਚੱਲ ਵੀ ਚੱਲ ਕਾਲਿਆ ਚੱਲ ਕਾਲਿਆ ਚੱਲ ਕਾਲਿਆ ਜੈਕ ਵੀ ਤੇ ਕਾਲੇ ਭਲਵਾਨ ਨੇ ਸ਼ੋਰ ਲਾ ਦਿਆ ਕਹਿੰਦੇ ਖੁੰਜੇ ਉਹ ਕੰਧ ਨਾ ਸਿੱਟ ਦਿਓ ਪਰਾਂ ਕਿਤੇ ਬਹੁਤ ਆ ਬਹੁਤ ਵਾਧੂ ਥਾਂ ਕਰ ਗਿਆ ਵਾਧੂ ਲੋਟਾ ਲੋਟਾ ਨਜ਼ਾਰਾ ਤਾਂ ਬਹੁਤ ਆ ਲੋਡਰ ਜੀ ਦਾ ਯਾਰ ਤੇ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ ਲੋਡਰ ਦੇਖਣ ਨਹੀਂ ਆਈ ਇਹ ਸੰਗਤ ਆਪਦੇ ਆਪਦੇ ਕੰਮੋ ਕਰ ਜਾਂਦੀ ਜਾਂਦੀ ਇਕੱਠੀ ਹੋਈ ਆ ਲਾਡੀ ਨੇ ਉਧਰੋਂ ਕਹਿੰਦੇ ਆਸ਼ਾ ਤਾਂ ਰੱਖਿਆ ਮੇਰੇ ਵੀਰੋ ਵੱਡਾ ਗਰਾਹਾ ਪਾ ਕੇ ਲੋਟਾ ਲੋਟਾ ਲਾਈਵ ਹੋ ਗਿਆ ਕੰਮ
चेक बी तुम इत कर दो इतने भी डिगनिया तारा का पिछे कर ला इधर ला दे काले तो थां उड़वाए का की फायदा होया गगू मल प्रशादे खा तो खेत चल तो मुंडा भाई जो उबर अपना खेत चलया गया तो जिन्ना का खेत सी उन्हें तैयार कर लिया गो तो मशीन भी ले गया वो तो बीज लैके आप चल दें खेत चले हो चलेंगे ठीक है सत श्रीकाल मम्मी गुड मॉर्निंग देखने वाले भी सत श्रीकाल सारे आटे की चटनी को पंगे ली ना डर नहीं लगता इनू चलू नू बोल मार ला किधर गया चाह असी जग च पाई फिरते हैं तू खिचड़ा ना कर अस तेन पे आ जाएंगे घरे आके ये अपना मित्र भाई सीर ढिलो बलॉगर हां गुस्से हो गया ओदा वाह ओ ता ना गां दिस जे नु मज दिस जे आ दा हाडा गग्गू व्यापारी भाई ऐतो पता लग जांदा किसे बंदे नु कस दा चा हुंदा किसे नु कस दा ते ट्रैक्टर तो उतरन सारे ए दा गां लवे हो गया ते मैं आप दा गट्टा जाके सीर लवे हो गया ते ए दा ज्यों ही दा बी लेके आना सत श्री अकाल प्रवान करो चैनल नु सब्सक्राइब करो लाइक करो शेयर करो ते कमेंट करो सीर ढिलो नु चार की रेट लिया ਉੱਲੀ ਜਗਾ ਤਾਂ ਦੇਖਦੀ ਐ ਜੋਏ ਇਹ ਤਾਂ ਹੈ ਨਹੀਂ ਇਹ ਉੱਲੀ ਨਹੀਂ ਆ ਜਿਹੜਾ ਚਿੱਟ ਜਿਗਣ ਹੈ ਹਾਂ ਉਹ ਹੀ ਹੈ ਬੂਰਾ ਜਿਹਾ ਮੱਕੀ ਦਾ ਦੁੱਧ ਆ ਉਹ ਸੁੱਕ ਜਾਂਦਾ ਬੂਰਾ ਜਿਹਾ ਹੈ ਨਹੀਂ ਨਹੀਂ ਬੂਰਾ ਨਹੀਂ ਉਹ ਮੈਂ ਵੀ ਇਹਨੂੰ ਪਹਿਲਾਂ ਹੀ ਮੈਂ ਚਿੱਟਾ ਗਈ ਹੁੰਦਾ ਜਿਹੜਾ ਮੱਕੀ ਦੇ ਦਾਣੇ ਨਹੀਂ ਪਾਉਂਦੇ ਮੱਕੀ ਹਾਂ ਉਹ ਦੁੱਧ ਲੱਗਿਆ ਹੋਇਆ ਤੇ ਠੀਕ ਹੈ ਸਰ ਮਾਲੇ ਵਾਲੇ ਗੀਤੀ ਚਲ ਦੇਖੋ ਮੰਨ ਲੈਨੇ ਆ ਤਰੀ ਗੱਲ ਉਹ ਸੁੱਕ ਜਾਂਦਾ ਵੇ ਇਹਦੀ ਵਾਸ਼ਨਾ ਹੋਰ ਸਾਹਬ ਦੀ ਜਮਾਰ ਦੀ ਥੋੜੀ ਹੋਰ ਤਰ੍ਹਾਂ ਦੀ ਨਾ ਉਹਦੀ ਇੰਨੀ ਗੰਦੀ ਨਹੀਂ ਹੁੰਦੀ ਹੋਣੀ ਨਾ ਕਿਨੇ ਕੀ ਰੇਟ ਲਿਆ ਸੀ ਕੀ तेरे पीठे का की छानना सीधे बिना पिठे खा लांगे कंडा भी नंबर आला चक्की करदा ओ इना साडे आला दा इना मैं बीजन जांदा सी यार ना ही दस दे हुंदे वीडियो जदों कह मेरा ही आ भाई सरदा नहीं इहदे बिना खराब हो रहे अपने चल कोई ना हसी जन्ने आ दस जिन्नी हुई उन्नी लै जांगे यार 1495 ठीक है खड़ जाई आ दा बार दा हां ਬੱਲੇ ਤੇ ਲੈ ਵੀ ਫਾਈਨਲ ਤਿਆਰੀ ਚੋਬਰਾਂ ਨੇ ਕਰ ਲਈ ਆ ਤੇ ਨਾਲ ਹੀ ਚੋਬਰਾਂ ਨੂੰ ਇੱਕ ਪਿੰਡੋਂ ਦੋਸਤ ਮਿੱਤਰ ਦਾ ਵਿਆਹ ਵੀ ਆਇਆ ਹੋਇਆ ਤੇ ਉਹਦੀ ਤਿਆਰੀ ਹੱਥੋਂ ਹੋਈ ਨਹੀਂ ਤੇ ਪਰ ਅਸੀਂ ਬੱਟਾਂ ਬੁੱਟਾਂ ਦੀ ਤਿਆਰੀ ਮੰਗ ਰਹੀ ਆਪਦੀ ਉਹਨੂੰ ਪਹਿਲ ਦੇਵਾਂਗੇ ਉਹ ਜ਼ਰੂਰ ਕਰਾਂਗੇ ਤੇ ਵਿਆਹ ਦਾ ਕੀ ਅਸੀਂ ਸਿੱਧੇ ਸਾਦੇ ਸਿੰਪਲ ਬੰਦੇ ਆ ਗਏ ਨਹੀਂ ਪਤਾ ਅਸੀਂ ਲੋਰ ਪਾ ਕੇ ਬਰਾਤ ਵੇਖ ਆਈਏ ਵਾਲੇ ਭੜੇ ਜਿਆਦੇ ਭੜੇ ਨਹੀਂ ਹੋਗੇ ਜਿਆਦੇ ਭੜਿਆ ਵੈਸੇ ਬਾਈ ਹਰ ਵਕਤ ਨਾਲ ਹਰੇਕ ਬੰਦਾ ਹੋ ਜਾਂਦਾ ਇੱਕ ਟਾਈਮ ਹੁੰਦਾ ਜਦੋਂ ਬੰਦਾ ਰੱਬ ਨੂੰ ਟੱਬ ਦੱਸਦਾ ਤੇ ਉਦੋਂ ਤਾਂ ਬਾਈ ਮੈਨੂੰ ਨਵੇਂ ਕੱਪੜੇ ਚਾਹੀਦੇ ਤੇ ਮੈਨੂੰ ਇੰਨੇ ਰੁਪਏ ਚਾਹੀਦੇ ਤੇ ਹੁਣ ਐਂ ਲੱਗਦਾ ਯਾਰ ਕੀ ਫਰਕ ਪੈਂਦਾ ਲੀੜੇ ਕੱਪੜੇ ਨਾਲ ਤੇ ਬਸ ਬੰਦਾ ਦਾ ਦਾ ਕੰਮ ਵੱਲ ਬੁੱਧੀ ਲਾਈ ਰੱਖੇ ਅਸੀਂ ਤੇ ਲੀੜੇ ਕਦੋਂ ਲਿਆਉਣੇ ਜਦੋਂ ਸਾਨੂੰ 5 ਕੱਪੜੇ ਖਵਾਉਂਦੇ ਸਾਲ ਤੋਂ ਬਜ਼ੁਰਗਾਂ ਦੇ ਉਹਨਾਂ ਨੂੰ ਲਿਆਉਣੇ ਆ 5 ਕੱਪੜੀਆਂ ਵਾਲਾ ਆ ਖੜਾਗਾ ਸਾਡੇ ਵਾਲਾ ਕਹਿੰਦਾ ਅੱਜ ਦੀਵਾਲੀ ਆ ਤੂੰ ਨਵੇਂ ਕੱਪੜੇ ਲਾ ਕੇ ਮੈਂ ਵੀ ਉਹ ਪਿੰਡ ਵਾਲੇ ਨਾ ਖੇਤ ਕਾ ਤੋਂ ਗਿਆ ਪਿੰਡ ਉੱਤੇ ਪਾ ਕੇ ਰੱਖ ਦਿੰਦੇ ਨਾ ਸਾਰਾ ਦਿਨ ਨਾ ਪਾ ਕੇ ਲਾ ਤੇ ਉਹ ਬਰਤਨ ਨੇ ਦੇ ਸਾਲ ਚ ਲਾਉਣੇ ਹੁੰਦੇ ਤੇ ਕਿਰਾ ਨਾ ਕਰਦਾ ਸਾਲ ਟਪਾਉਣਾ ਹੁੰਦਾ ਕਹਿੰਦਾ 5 ਕੱਪੜੀ ਨਾਲ ਅਸੀਂ ਚੱਲ ਹੱਸੀ ਖੇਡੀ ਜਾਂਦੇ ਆ ਤੇ ਵੈਸੇ 18-19 ਦਾ ਵਿਆਹ ਪਿੰਡ ਮਿੱਤਰ ਦਾ
ਉਹਦੇ ਵਾਸਤੇ ਸਾਡੀ ਕੋਈ ਤਿਆਰੀ ਨਹੀਂ, ਪਰ ਆਖਦਾ ਬੀ ਬੋੜੇ ਖੇਤਾਂ ਵਾਲੀ ਤਿਆਰੀ ਫੁੱਲ ਆ ਜਿਹਦੇ ਹੱਥ 'ਚ ਵੀ ਗੰਡਾ ਸੀ, ਇਹ ਵੀ ਤੁਰਦਾ ਹੀ ਸੀਗਾ ਖੇਤ ਨੂੰ, ਟਰੈਕਟਰ ਤਿਆਰ ਖੜਾ ਸੀ ਤੇ ਜਮੀ ਦਾ ਬੀ ਮੇਰਾ ਕਣਕੀ ਨੌਜਵਾਨ ਤੋਂ ਚੱਕਣਾ ਸੀ ਆਪਾਂ ਬਾਈ ਸੀਰ ਢਿੱਲੋਂ ਬਲੌਗਰ ਆ ਆਪਣੇ ਵਰਗਾ ਕੰਮ ਕਰ ਦਿਖਾਈ ਜਾਂਦਾ ਰਹਿੰਦਾ, ਲਾਜ਼ਮੀ ਸਬਸਕ੍ਰਾਈਬ ਕਰਿਓ, ਬਲੌਗ ਪਾਏ ਨਹੀਂ ਹੁਣ ਤਾਂ, ਚੱਲ ਕੋਈ ਨਾ ਕੰਮ ਤਾਂ ਖਿੱਚਾ, ਚੱਲ ਫਿਰ ਮਿਲਦੇ ਬ੍ਰੇਕ ਤੋਂ ਬਾਅਦ, ਸਾਡਾ ਡਿੱਕੀ ਜਾਂਦਾ ਹੋਊਗਾ, ਚੱਲਦੇ ਆਪਾਂ ਅੱਜ ਬਹਿ ਕੇ ਚਾਹ ਪਾਣੀ ਪੀਵਾਂਗੇ, ਸਾਣੇ ਲਿਆਤੀ ਆ ਨਵੀਂ, ਠੀਕ ਆ। ਇੱਧਰ ਵਪਾਰੀਆਂ ਵਪਾਰੀਆਂ ਦੇ ਸਿੰਘ ਫਸ ਗਏ ਸੀਗੇ, ਮੈਂ ਕਿਹਾ ਮੈਂ ਚੱਲਿਆ, ਚਲੋ ਤੁਸੀਂ ਕਰੋ ਵਪਾਰ, ਚੰਗਾ ਨੌਜਵਾਨ ਚੱਕ, ਤੈਨੂੰ ਵੱਡਾ ਟਰੱਕ ਲਿਆ ਵਾ ਗੈਂਸ ਵਾਲਾ, ਚੰਗਾ ਓਏ ਐਂ ਦੀ ਚੱਲੀਏ ਕਿ ਉੱਧਰ ਦੀ ਜਾਣਾ, ਠੀਕ ਹੈ, ਓਏ ਚਾਹ ਪੀ ਲਓ, ਡੱਬ ਖੜਾ ਵੀ ਬੱਕਰੀ ਦੇ ਡੱਬੀ ਉਹਦੀ ਛਾਂ ਤੇ ਚੱਲ ਮੇਰੀ ਬੱਕਰੀ, ਕੱਲ ਵਾਲੇ ਥਾਂ ਫਿਰ ਪਹੁੰਚ ਗਏ ਨੌਜਵਾਨ, ਚਮਨਪ੍ਰੀਤ ਦਾ ਆਪਣਾ ਪਹਿਲਾਂ ਦਾ ਆਇਆ ਹੋਇਆ ਤੇ ਉਹ ਵਾਹਣ ਰੈਡੀ ਕਰੀ ਜਾਂਦਾ ਸੀਗਾ, ਹਲ ਮਾਰ ਕੇ ਸੁਹਾਗਾ ਮਾਰੀ ਜਾਂਦਾ, ਤੇ ਸਭ ਤੋਂ ਪਹਿਲਾਂ ਆਉਣ ਸਾਰ ਕਹਿੰਦੇ ਚਾਹ ਵਾਲੇ ਜੱਗ ਨੂੰ ਹੱਥ ਪਾ ਲਿਆ ਨੌਜਵਾਨ ਨੇ, ਤੇ ਖੇਤੋਂ ਖੇਤ ਨੂੰ ਆਉਂਦੇ ਆਉਂਦੇ ਘਰੋਂ ਬਾਸੀਆਂ ਲੱਗ ਜਾਂਦੀਆਂ, ਪੂਰਾ ਤਗੜਾ ਕੰਮ ਹੋ ਜਾਂਦਾ, ਨੀਂਦ ਵਾਲਾ ਘੱਟ ਹੀ ਸੌਂਦੇ, ਦੱਸ ਤਾਂ ਕਰਕੇ 5-5.5 ਘੰਟਿਆਂ ਦੀ ਨੀਂਦ ਬਹੁਤ ਵੀ ਹੁੰਦੀ ਹੈ ਅਤੇ ਬਾਹਲੀ ਵੀ ਨਹੀਂ ਹੁੰਦੀ, ਅਤੇ ਸੂ ਦਾ ਮਾਹੌਲ ਪਹਿਲਾਂ ਚਾਹ ਹੋ ਰਹੀਆਂ ਬੀਤੀਆਂ ਜਾਣਗੀਆਂ ਅਤੇ ਅਗਲੀਆਂ ਗੱਲਾਂ ਬਾਅਦ 'ਚ, ਪਹਿਲਾਂ ਚਾਹ ਦਾ ਨਜ਼ਾਰਾ, ਚਾਹ ਦਾ ਨਜ਼ਾਰਾ, ਗੱਗੂ ਚੱਕ ਲਾ ਬਾਟੀ, ਕੋਈ ਇੱਕੋ ਕੱਪ ਪੀਵਾਂਗੇ, ਦੁਬਾਰੇ ਜੱਗ ਦੇ ਹੱਥ ਨਹੀਂ ਲਾਉਂਦੇ, ਕਣਕ ਬੀਜਾਂਗੇ, ਜਮੀ ਬੀਜਾਂਗੇ, ਖੂੰਜੇ ਗੁੱਡਾਂਗੇ, ਅਤੇ ਜਿੰਨਾ ਕੁ ਲੋਟ ਹੋਇਆ ਵੱਟਾਂ 'ਤੇ ਜਿੰਦਰੇ ਵੀ ਲਾਵਾਂਗੇ। ਗੱਗੂ ਰੁੱਸਿਆ ਖੜਾ ਅਤੇ ਉੱਥੇ ਸੀਰ ਦੀ ਗਾਂ ਦਾ ਸੌਦਾ ਮਰੀ ਜਾਂਦਾ ਸੀਗਾ, ਉੱਥੇ ਮੈਂ ਹਟਾ ਤਾ ਤਾਂ ਕਰਕੇ ਮੂੰਹ ਭਰੇ ਘਰੀ ਖੜਾ, ਹੈ ਨਾ ਗੱਗੂ, ਏ ਹੈ ਨਾ, ਇਹੋ ਜਿਹੀ ਗੱਲ ਨਹੀਂ ਹੈਗੀ, ਕਹਿੰਦਾ ਚੱਲ ਚਾਹ ਪੀ ਲਾਇਆ ਫਿਰ ਕੰਮ ਕਰਨ ਵੇੜਾਂਗੇ। ਗੱਭਰੂ ਨੇ ਆਉਣ ਸਾਰ ਸਾਰਿਆਂ ਤੋਂ ਪਹਿਲਾਂ ਕਹਿੰਦਾ ਬੇਸਣ ਦੇ ਲੱਡੂ ਨੂੰ ਧੂਫ ਦਿੱਤੇ ਆ, ਫਿਰ ਚਾਹ ਦੀ ਬਾਟੀ ਨੂੰ ਹੱਥ ਲਾਇਆ, ਤੇ ਮੁੰਡਾ ਵੀ ਆਪਣਾ ਸੁਹਾਗਾ ਲਾ ਕੇ ਇੱਧਰ ਨੂੰ ਆਇਆ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੀ, ਛੱਡੂਆ ਕੋਈ ਨਾ ਪੱਟ ਤੇ ਛੱਡਾਂਗੇ ਇੱਥੇ। ਝਰੂੰਗੇ 'ਚ ਪਾ ਲਿਆ ਨੌਜਵਾਨਾਂ ਨੇ ਵੀ, ਅਤੇ ਹੁਣ ਖੂੰਜੇ ਗੁੱਡੇ ਜਾਣਗੇ, ਅਤੇ ਗੱਗੂ ਨੇ ਧਰ ਲਈ ਮੋਢੇ 'ਤੇ ਕਹੀ ਅਤੇ ਲੈ ਲਿਆ ਰੱਬ ਦਾ ਨਾਂ, ਨੌਜਵਾਨਾਂ ਨੇ ਲਾ ਕੇ ਚੱਪਲਾਂ, ਅਤੇ ਅੱਜ 16 ਨਵੰਬਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਹੋਣਾ ਦਾ ਸ਼ਹੀਦੀ ਦਿਵਸ ਆ, ਅਤੇ ਸਲੂਟ ਆ ਭਾਈ, ਗੱਗੂ ਸਲੂਟ ਕਰਦੇ, ਅਤੇ ਅੱਜ ਦੇ ਦਿਨ 16 ਨਵੰਬਰ ਨੂੰ ਸਰਕਾਰ ਨੇ ਸਰਕਾਰੀ ਛੁੱਟੀ ਦਾ ਐਲਾਨ ਕਰਤਾ, ਅਤੇ 16 ਨਵੰਬਰ ਨੂੰ ਹੁਣ ਕਰਤਾਰ ਸਰਾਭਾ ਸਿੰਘ ਜੀ ਹੋਣਾ ਦਾ ਸ਼ਹੀਦੀ ਦਿਵਸ ਮਨਾਇਆ ਜਾਇਆ ਕਰੂਗਾ, ਅਤੇ ਇਸ ਦਿਨ ਸਰਕਾਰੀ ਛੁੱਟੀ ਹੋਇਆ ਕਰੂਗੀ। ਚਾਜੋ ਸਾਹਿਬ ਜੀ ਅੱਗੇ ਵਧੋ, ਸਵਾਗਤ ਹੈ ਤੁਹਾਡਾ, ਅਤੇ ਮੁੰਡੇ ਕਹਿੰਦੇ ਬਾਹਲੇ ਜ਼ਿਆਦਾ ਐਡਵਾਂਸ ਹੋ ਗਏ ਕੁਛ ਜ਼ਿਆਦਾ ਹੀ, ਪਹਿਲਾਂ ਪਿਛਲੀ ਕਣਕ 'ਤੇ ਤਾਂ ਖੂੰਜੇ 2 ਦਿਨ ਲੇਟ ਲੱਗਿਆ, ਅਤੇ ਇਹਦੇ 'ਚ ਹਲੇ ਬੀਜੀ ਵੀ ਨਹੀਂ, ਅਤੇ ਮਨਪ੍ਰੀਤ ਮਸ਼ੀਨ ਲੈਣ ਗਿਆ ਜਿਹੜੇ ਵਾਸਤੇ, ਅਤੇ ਇਹਦੇ ਖੂੰਜੇ ਅਸੀਂ ਪਹਿਲੀ ਗੁੱਟ ਦਿੰਦੇ ਹਾਂ ਮੈਂ ਕਿਹਾ ਗੱਗੂ ਨੂੰ।
ਤੋੜਾ ਨਾ ਕੰਮ ਤੜ ਚ ਕਿਆ ਕਰਾਂ ਮਾੜਾ ਜਿਹਾ ਜਮਾ ਓਕੇ ਹੈਗਾ ਕਹਿ ਪਹਿਲਾਂ ਆਏ ਆਏ ਅੰਗੂਠਾ ਜਾ ਕੇ ਜਮਾ ਓਕੇ ਆ ਆਏ ਨੀ ਕਰਿਆ ਯਾਰ ਆਏ ਸ਼ੱਕ ਗੱਗੂਗਾ ਤੇ ਸਾਡਾ ਆਹ ਅਮਰੂਦਾਂ ਦਾ ਬੂਟਾ ਹਾਈਬ੍ਰਿਡ ਜਾ ਤੇ ਇੱਕ ਸਾਲ 'ਚ ਦੋ ਵਾਰੀ ਅਮਰੂਦ ਖਵਾਉਂਦਾ ਸਾਨੂੰ ਵਧੀਆ ਘਿਰੇ ਹੋਏ ਅਮਰੂਦ ਮਿੱਠੇ ਅਤੇ ਬਾਹਲੇ ਵੱਡੇ ਅਮਰੂਦ ਨਹੀਂ ਹੁੰਦੇ ਅਤੇ ਬਸ ਇੰਨੇ ਕੁ ਵੱਡੇ ਹੁੰਦੇ ਇਹ ਅਤੇ ਹੁੰਦੇ ਪੂਰੇ ਮਿੱਠੇ ਹੁਣ ਦੁਬਾਰੇ ਨਵਾਂ ਫਲ ਲੱਗਿਆ ਇਹਦੇ 'ਤੇ ਅਤੇ ਪੂਰੇ ਸੋਹਣੇ ਘਿਰੀ ਵੀ ਜਾਂਦੇ ਹੈਗੇ ਸੋਹਣਾ ਨਜ਼ਾਰੇਦਾਰ ਕੰਮ ਹੈਗਾ ਕਿਸੇ ਵੇਲੇ ਭੁੱਖ ਲੱਗੀ ਤਾਂ ਚਾਵੜ ਚਾਵੜ ਕਰ ਲੈਂਦੇ ਹਾਂ ਤੁਰਦੇ ਫਿਰਦੇ ਚਲੋ ਜੀ ਸਾਹਿਬ ਜੀ ਅੱਗੇ ਵਧੋ ਖੂੰਜੇ ਕੁੱਟਣ ਦੀ ਅਪਾਰ ਸਫਲਤਾ ਤੋਂ ਬਾਅਦ ਇੱਕ ਵਾਰ ਫਿਰ ਨੌਜਵਾਨਾਂ ਨੇ ਮਸ਼ੀਨ ਪਾ ਲਈ ਹੈ ਜੌਂਡੀਅਰ ਦੇ ਮਗਰ ਅਤੇ ਕਣਕ ਦੀ ਰਹਿੰਦੀ ਬੀਜਾ ਬਜਾਈ ਅੱਜ ਕਰ ਦੇਣਗੇ ਚੋਬਰ ਅਤੇ ਨਾਲ ਜਦੋਂ ਆਪਣਾ ਗੱਗੂ ਨੌਜਵਾਨ ਹੋਵੇ ਫਿਰ ਆਪਾਂ ਨੂੰ ਕੋਈ ਫਿਕਰ ਨਹੀਂ ਹੁੰਦਾ ਹੈ ਨਾ ਬਈ ਐਂ ਹੱਥ ਮਾਰ ਛੱਡਿਆ ਕਰ ਕੁਛ ਨਹੀਂ ਹੁੰਦਾ ਚੱਲ ਵੀ ਚੱਲ ਸੂਤਾ ਮਾਹੌਲ ਬਈ ਖੇਤ ਆਪਣਾ ਵਧੀਆ ਸੋਹਣਾ ਬਣਿਆ ਹੋਇਆ ਹੈਗਾ ਅਤੇ ਇੱਕ ਵੀਰ ਕਹਿੰਦਾ ਸੀਗਾ ਬਈ ਆਹ ਸਿੰਗਲ ਟੈਂਕੀ ਵਾਲੀ ਮਸ਼ੀਨ ਪਹਿਲੀ ਵਾਰੀ ਵੇਖੀ ਆ ਕਹਿੰਦੇ ਸਾਡੇ ਤਾਂ ਬਈ ਸਾਰੀਆਂ ਦੋ ਦੋ ਵਾਲੀਆਂ ਕਣਕ ਦਾ ਬੀਜ ਅੱਡ ਪੈਂਦਾ ਡੀ ਏ ਪੀ ਅੱਡ ਪੈਂਦੀ ਆ ਉਹ ਵੀ ਕੰਮ ਲੋਟ ਆ ਬਈ ਆਪਣੇ ਪਿੰਡ ਦੋ ਵਾਲੀਆਂ ਵੀ ਹੈਗੀਆਂ ਨੇਗੀਆਂ ਪਰ ਇਹਨਾਂ ਦੇ ਮੁਕਾਬਲੇ ਉਹ ਘੱਟ ਨੇਗੀਆਂ ਆਹ ਸਿੰਗਲ ਟੈਂਕੀ ਵਾਲੀਆਂ ਸਾਡੇ ਜ਼ਿਆਦੇ ਨੇ ਠੀਕ ਆ ਕੰਮ ਅਤੇ ਖੈਰ ਇਹ ਵੀ ਠੀਕ ਹੈ ਕੰਮ ਕੋਈ ਬੜਾ ਔਖਾ ਨਹੀਂ ਗਾ ਥੋੜ੍ਹਾ ਜਿਹਾ ਬੀਜ ਲਾਉਣ ਦੀ ਦਿੱਕਤ ਜੀ ਹੁੰਦੀ ਹੈ ਮੇਰੇ ਵਰਗੇ ਨੂੰ ਕਈ ਵਾਰੀ ਕੰਮ ਛਿੱਕਮ ਛਿੱਕੇ ਹੋ ਜਾਂਦਾ ਗਾ ਅਤੇ ਬਾਹਲੀ ਖੇਚਲਾ ਨਹੀਂ ਮੰਨਦੇ ਉਹਦੀ ਵੀ ਅਸੀਂ ਅਤੇ ਲੋਟ ਆ ਮਾਹੌਲ ਆ ਬਾਕੀ ਜੀਰੋ ਡਰਿੱਲਾਂ ਵੀ ਨੇ ਸੁਪਰ ਸੀਡਰ ਅਤੇ ਰੋਟਾਵੇਟਰ ਚੱਲ ਪਿੰਡੋ ਪਿੰਡ ਹੀ ਹੁੰਦੇ ਹੈਗੇ ਅਤੇ ਬਾਕੀ ਲੋਟ ਆ ਮਾਹੌਲ ਅਤੇ ਅਗਲੀ ਗੱਲਬਾਤ ਭਾਈ ਸਾਹਿਬ ਸ਼੍ਰੀ ਗੱਗੂ ਸਿੰਘ ਹੋਰੇ ਆਪ ਕਰਨਗੇ ਬਸ ਕਰਤੀ ਗੱਲ ਇੰਨੀ ਕੁ ਗੱਲ ਹੀ ਕਰਦੇ ਹੁੰਦੇ ਬਾਈ ਕਿਸੇ ਕਿਸੇ ਵੇਲੇ ਹੀ ਗੱਲ ਕਰਦੇ ਆ ਜ਼ਿਆਦਾਤਰ ਚੁੱਪ ਰਹਿਣਾ ਪਸੰਦ ਕਰਦੇ ਆ ਐਂ ਕਿਉਂ ਆ ਬਾਈ ਬਾਈ ਕਹਿੰਦਾ ਮੂਡ 'ਤੇ ਡਿਪੈਂਡ ਕਰਦਾ ਲੋਟ ਆ ਉਹੜਾ ਲੋਟ ਆ ਕੋਈ ਨਾ ਚੱਲ ਮੈਂ ਬੀਜ ਚੱਕ ਕੇ ਲਿਆਉਣਾ ਚੰਗਾ ਐਂ ਵਾਹ ਕੇ ਬੀਜਣ ਦਾ ਵੀ ਬਈ ਅੱਡ ਹੀ ਨਜ਼ਾਰਾ ਬਹੁਤੇ ਵੀਰਾਂ ਨੇ ਕਮੈਂਟ ਕਰੇ ਸੀਗੇ ਕਿ ਵੀ ਐਂ ਸੋਨੇ 'ਤੇ ਧਾਗਾ ਹੋ ਜਾਂਦਾ ਕੰਮ ਗੱਲ ਬਰਾਬਰ ਜੀ ਪਹੁੰਚ ਜਾਂਦੀ ਆ ਪਰ ਐਂ ਸੋਹਣਾ ਮੋਲ ਰਹਿੰਦਾ ਐਂ ਲਾ ਲਓ 14 ਤੋਂ 1600 ਰੁਪਇਆ ਲੈਂਦੇ ਆਪਣੇ ਸੁਪਰ ਸੀਡਰ ਵਾਲੇ ਸਿੱਧੀ ਬਿਜਾਈ ਕਰਨੀ ਹੈ ਜੇ ਮੰਨ ਲਓ ਖਰਚਿਆਂ 'ਚ ਜਿਵੇਂ ਆਹ ਕਰੀ ਪਈ ਆ ਇੱਧਰ ਨਾਲ ਵੀਰ ਨੇ ਅਤੇ ਜੇ ਆਪਾਂ ਊਂ ਵਾਹੁੰਦੇ ਹਾਂਗੇ 15-16 ਲੀਟਰ 'ਤੇ ਪਹੁੰਚ ਜਾਂਦਾ ਕੰਮ ਡੀਜ਼ਲ 'ਤੇ ਫਿਰ ਵੀ ਦੋ ਵਾਰੀ ਤਵੀਆਂ ਇੱਕ ਵਾਰੀ ਰੋਟਾਵੇਟਰ ਇੱਕ ਵਾਰੀ ਹਲ ਅਤੇ ਸੁਹਾਗਾ ਲੋੜ ਮੁਤਾਬਕ ਵੈਸੇ ਅਸੀਂ ਦੋ ਵਾਰੀ ਲਾਉਂਦੇ ਹੁੰਦੇ ਹਾਂ ਸੁਹਾਗਾ ਵੀ ਕਈ ਕੁਛ ਵਾਹਣਾ 'ਚ ਇੱਕ ਦੋ ਥਾਂ ਅਸੀਂ ਕਿਹੜਾ ਵੀ ਲਾਇਆ ਗਾ ਕਿ ਵਾਹਣ ਕਈ ਵਾਰੀ ਐਂ ਜ਼ਿਆਦਾ ਚਿੱਪ ਜਾਂਦਾ ਤੱਪੜ ਜਿਹਾ ਹੋਈ ਜਾਂਦਾ ਜੇ ਥੋੜ੍ਹੀ ਜਿਹੀ ਗਿੱਲ ਵੱਧਦਾ ਵਾਹਣ 'ਚ ਤਾਂ ਕਰਕੇ ਅਤੇ 15-16 ਲੀਟਰ ਡੀਜ਼ਲ ਕਿੱਲੇ ਦਾ ਅਸੀਂ ਮਚਾਇਆ ਗਾ ਆ ਵਾਹਣ ਵਾਹੁਣ ਵਾਸਤੇ ਅਤੇ ਜੇ ਕਿਰਾਏ 'ਤੇ ਵਜਾਉਂਦੇ ਫਿਰ ਵੀ ਉੱਥੇ ਪਹੁੰਚ ਜਾਂਦਾ ਸੀ ਕੰਮ ਬਰਾਬਰ ਪਰ ਆਹ ਨਜ਼ਾਰਾ ਆਪਦਾ ਵੱਖਰਾ ਗਾ ਅਤੇ ਮਨ ਨੂੰ ਤਸੱਲੀ ਹੁੰਦੀ ਆ ਕਿ ਹਾਂ ਵਾਹਣ ਆਪਾਂ ਉਥਲ ਪੁਥਲ ਕਰਿਆ ਗਾ
ਤੇ ਮਤਲਬ ਥੱਲੜੀ ਮਿੱਟੀ ਉੱਤੇ ਆ ਜਾਂਦੀ ਆ, ਹਾਲ ਵਧੀਆ ਖਿੱਚ ਲਿਆਉਂਦੇ ਹੈਗੇ ਅਤੇ ਇਹਨੇ ਨਾਲ ਫਸਲ ਨੂੰ ਥੋੜ੍ਹਾ ਜਿਹਾ ਸੂਤ ਲੱਗਦਾ ਕੰਮ ਵਾਧਾ ਹੁੰਦਾ ਫਸਲ 'ਚ ਹਲਕਾ ਜਿਹਾ। ਅਤੇ ਬਾਕੀ ਕੱਲ੍ਹ ਨੌਜਵਾਨਾਂ ਨੇ ਰੂੜੀ ਪਾਈ ਸੀ ਅਤੇ ਲੀਰਾਂ ਝਾਈ ਜਾਂਦੀਆਂ ਨੇ ਅਤੇ ਗੱਤਾ ਹੋ ਉੱਥੇ ਚੱਕ ਕੇ ਲਿਆਏ ਮਾਗਰੀ ਧਰ ਕੇ ਮਸ਼ੀਨ 'ਤੇ, ਅਤੇ ਨੌਜਵਾਨ ਹੁਣ ਬੀਜ ਵਾਲਾ ਗੱਟਾ ਲੈਣਾ ਚੱਲਿਆ ਗਾ। ਅਤੇ ਸਮਾਂ ਹੋਇਆ ਦੁਪਹਿਰ ਦੇ 12:30 ਵਜੇ ਦਾ, 12:30 ਵਜੇ ਦਾ ਜੀ ਹਾਂ। ਚੱਲ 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 ਕੰਮ ਕਹਿੰਦੇ ਮੋੜਾਂ 'ਤੇ ਆ ਕੇ ਕਰੜਾ ਹੋ ਜਾਂਦਾ ਅਤੇ ਸੁਹਾਗੇ ਹੋਰ ਇੱਥੇ 2-3 ਵਾਰੀ ਟੱਪੇ ਹੁੰਦੇ ਆ, ਤਾਂ ਕਰਕੇ ਤਾਂ ਚੱਕ ਲਾ ਮੜੀ। ਚਰਨੀ ਖਾਦਾ ਕੋਈ ਚਰਨੀ ਚਰਨੀ ਆਦੇ ਦਾ ਚਾਰ ਖਾ ਕੇ ਤਾਂ ਦੇਖ ਮੈਂ ਰਾਹ ਭੁੱਲ ਜਾਏਗਾ ਨਾਨਕਿਆਂ ਦਾ। ਚੰਗਾ ਭਾਈ ਚੰਗਾ ਬੱਸ ਜਮਾਂ ਫੁੱਟ ਹੀ ਜਾਂਦਾ ਗਾ, ਹੱਥੂ ਆ ਜਾਊ ਦਮ ਲੈ ਲਾ। ਅਤੇ ਬਾਪੇ ਉਰੇ ਹਰੇ ਚਰਲਾਉਣ ਨੂੰ ਸਰੋਂ ਲਿਆਏ ਥੋੜ੍ਹੀ ਜਿਹੀ, ਫਿਰ ਜਮੀ ਚਰਲਾਈ ਠੀਕ ਨਹੀਂ ਹੁੰਦੀ ਅਤੇ ਪੁਰਾਣੇ ਬੰਦਿਆਂ ਦਾ ਫਿਰ ਹੱਥ ਸਫਾਈ ਵਧੀਆ ਹੁੰਦੀ ਆ, ਬੀਜ ਛਿੱਟਾ ਦੇਣ ਦੀ। ਕਹਿੰਦੇ ਛਿੱਟਾ ਅਸੀਂ ਆਪ ਹੀ ਇੰਨੇ ਤਾਂ ਪੈਸੇ ਪਹਿਲਾਂ, ਗੱਗੂ ਕਹਿੰਦਾ ਛਿੱਟਾ ਤਾਂ ਮੈਂ ਖਿਲਾਰ ਦਿੰਦਾ ਗਾ, ਅਤੇ ਮੈਂ ਕਿਹਾ ਚੱਲ ਤੂੰ ਰੋਟੀ ਖਾ ਲਾ ਅਤੇ ਨਾਲ ਤੈਨੂੰ ਬਿਸਕੁਟ ਵੀ ਖਵਾਵਾਂਗੇ। ਬਸ ਲੈ ਹੋਰ ਖਾ ਲਾ, ਤੂੰ ਕੋਈ ਇੱਕ ਹੋਰ ਖਾ ਲਾ। ਹੱਸਦੇ ਤੇ ਜ਼ੋਰ ਲੱਗ ਗਿਆ ਰਵੇ ਮੇਰੇ। ਚੈੱਕ ਵੀ ਓਕੇ, ਰਿਪੋਰਟ ਮਾਹੌਲ ਬਣਾ ਤਾ, ਬੰਨੇ ਬੁੰਨੇ ਨੱਕੇ ਨੁੱਕੇ ਲਾ ਤੇ ਕੇ ਪਾਣੀ ਨਾ ਪੈ ਜਾਏ ਕਿਸੇ ਪਾਸੋਂ ਆ ਕੇ। ਚੈੱਕ ਬਚਿਆ ਖੁਚਿਆ ਪੀ ਗੱਗੂ ਨੇ ਰੱਖ ਲਿਆ, ਅਤੇ ਆਹ ਜਿਹੜੀ ਇੱਥੇ ਝੋਨਾ ਪਾਲ ਨੂੰ ਕਹਾ ਜਿਹਾ ਰੱਖਿਆ ਸੀਗਾ ਸਰਕਾਰੀ ਆ, ਸਮਝ ਕੇ ਬਸ ਇੱਥੇ ਹੀ ਪੈਣਾ ਸੀ ਇਹ ਵੀ, ਅੱਜ ਇਹਨੂੰ ਵੀ ਛੁੱਟੀ ਮਿਲ ਗਈ ਵਿਚਾਰੇ ਨੂੰ, ਇਹਨੂੰ ਵੀ ਘਰੇ ਲਿਆ ਕੇ ਚੱਲਿਆ ਬੀਜ ਵਿਚਾਰਾ ਹੋ ਗਿਆ। ਅਤੇ ਕਮੈਂਟਾਂ 'ਚ ਦਿਓ ਵਧਾਈਆਂ ਸਾਰੇ ਵੀਰ ਬਣ ਕੇ, ਦੱਸੋ ਉਹਦੇ ਨਾਲੇ ਕਣਕ ਕਿਹਨੇ ਕਿਹਨੇ ਬੀਜਤੀ, ਕਿਹਦੀ ਰਹਿ ਗਈ, ਕਿਹਦੀ ਕਿੰਨੇ ਦਿਨਾਂ ਦਿਓਗੀ, ਕਿਹਨੇ ਪਾਣੀ ਲਾਉਣ ਵਾਲੀ ਕਰਤੀ। ਅਤੇ ਮਨਪ੍ਰੀਤ ਆਪਣਾ ਚਲਾ ਗਿਆ ਮੂਹਰੇ ਗੱਡੀ ਲਿਆ ਕੇ ਦੂਜੀ, ਅਤੇ ਆਹ ਫੜ ਲਾ ਕੋਟ ਕੋਟੀਆਂ ਅਤੇ ਕਹਾ ਰੱਖ ਲਾ ਸੰਭਾਲ ਕੇ। ਵਧਾਈਆਂ ਬਾਈ ਗੱਗੂ ਤੈਨੂੰ, ਮਿਲਿਆ ਫਿਰ ਹੱਥ ਆਪਣੀ ਆੜੀ ਬਹੁਤ ਹੈਗੀ। ਅਤੇ ਗੱਡੀ ਲਿਆ ਉੱਧਰ ਦੀ, ਮੈਂ ਮੂਹਰੇ ਮੂਹਰੇ ਤੁਰਿਆ ਆਉਣਾ ਉਹਨੇ। ਗੱਗੂ ਦੀ ਤਿਆਰੀ ਬਾਈ ਨਵੀਂ ਨਵੀਂ ਜੀ ਲੱਗਦੀ ਹੈ, ਤਿਆਰੀ ਆਇਆ ਅਤੇ ਆਪਣਾ ਆਹ ਟਰੈਕਟਰ ਹੋ ਗਿਆ ਜੌਨ ਡੀਅਰ ਵਿਹਲਾ, ਚੱਪਲਾਂ ਯਾਰ ਬਾਈ ਨਵਾਂ ਟਰੈਕਟਰ ਆ, ਬੂਟ ਪਾ ਕੇ ਚੜੂ ਜੱਟ। ਅਤੇ ਆਪਣਾ ਟਰੈਕਟਰ ਉੱਥੇ ਪ੍ਰਾਹੁਣੇ ਲਵਾਏ ਸੀ ਸੋਨਾ ਲੀਕਾ, ਅਤੇ ਆਹ ਪ੍ਰਾਹੁਣੇ ਵਾਲਾ ਟਰੈਕਟਰ ਉੱਥੇ ਛੱਡਣ ਜਾਂਦਾ, ਹੁਣ ਉਹਨਾਂ ਦੀ ਵਾਹਵਾਹੀ ਸ਼ੁਰੂ ਹੋ ਗਈ। ਅਤੇ ਤੜਕੇ ਗੱਗੂ ਕੋਈ ਆਪਣਾ ਟਰੈਕਟਰ ਮੋੜ ਲਿਆਊਗਾ, ਗੱਗੂ ਵਾਲਾ ਆਸ਼ਾ ਵੀ ਉੱਥੇ ਹੀ ਹੈਗਾ ਉਹਨਾਂ ਲਵੇ, ਅਤੇ ਜਿੱਦਾਂ ਝੋਨਾ ਵੱਢਣ ਲੱਗਿਆ ਅਤੇ ਸੋਨਾ ਲੀਕਾ ਵੀ ਉੱਥੇ ਸੀਗਾ। ਚੰਗਾ ਆਰਾਮ ਨਾਲ ਜਾਈ, ਉਹ ਸਾਗ ਰਹਿ ਗਿਆ ਖੜ ਜਾ, ਕੀ ਆ ਛੱਲੀਆਂ ਬੰਨ ਲਾ ਚੰਗੀ ਤਰ੍ਹਾਂ। ਸਮਾਂ ਜਿਬੜਾਂ 'ਚ ਵੜਨ ਦਾ ਹੋ ਗਿਆ, ਅਤੇ ਨਾਲ ਹੀ ਆਪਣੀ ਨਵੀਂ ਬਾਤਚੀਤ ਜਾਰੀ ਕਰਦੇ ਹਾਂ, ਅਤੇ ਕੱਲ੍ਹ ਵਾਲੀ ਬਾਤ ਦੀ ਗੱਲ ਕਰਦੇ ਹਾਂ। ਕੱਲ੍ਹ ਬਾਤ ਪਾਈ ਸੀ ਮੰਮੀ, ਉਹ ਕਿੱਥੋਂ ਸ਼ੁਰੂ ਹੁੰਦੀ ਸੀ ਉਹ? ਮਿੱਟੀ ਦਾ ਮਟੁੰਨੂ ਅਤੇ ਲੋਹੇ ਦਾ ਕੁਛ ਉਹਨੂੰ ਉੱਤੇ ਗੁੱਤ ਗੁੱਤ ਗਿਆ, ਅਤੇ ਇਹਦਾ ਸਹੀ ਉੱਤਰ ਸੀਗਾ ਚੁੱਲ੍ਹਾ ਤਵਾ ਰੋਟੀ। ਅਤੇ ਨੋਟੀਫਿਕੇਸ਼ਨਾਂ 'ਚ ਚੈੱਕ ਕਰੇ ਸੀ ਕਮੈਂਟ ਪੜ੍ਹਨ ਦਾ, ਅੱਜ ਵੀ ਮੈਨੂੰ ਟਾਈਮ ਨਹੀਂ ਲੱਗਿਆ। ਅਤੇ ਬਹੁਤ ਸਾਰੇ ਵੀਰਾਂ ਨੇ ਉੱਤਰ ਦਿੱਤਾ ਸਾਰਿਆਂ ਦਾ, ਅਤੇ ਦਿਲ ਤੋਂ ਧੰਨਵਾਦ ਜਿਹੜੇ ਵੀਡੀਓ ਦੇ ਚੈਨਲ ਦੇ ਨਾਲ ਜੁੜੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਨਵੀਂ ਬਾਤ ਕਿਹੜੀ ਬਾਰੇ ਮੇਰੀ ਬਾਤ ਪਾਉਣੀ ਨਿੱਕੀ ਜੀ,
ਡੱਬ ਖੜੱਬੀ ਬੱਕਰੀ ਡੱਬੀ ਉਹਦੀ ਛਾਂ ਚੱਲ ਮੇਰੀ ਬੱਕਰੀ ਕੱਲ ਵਾਲੇ ਥਾਂ ਖੇਤ ਵੀ ਬੋਲੀ ਸੀ ਮੈਂ ਇੱਕ ਵਾਰੀ ਟਰੈਕਟਰ ਤੋਂ ਉਤਰ ਕੇ ਡੱਬ ਖੜੱਬੀ ਬਾਬਾ ਬੋਲਦਾ ਤੇ ਇੰਨਾ ਕੁ ਸੀ ਆਪਣਾ ਅੱਜ ਦਾ ਦਿਨ ਦਾ ਕੰਮ ਅੱਜ ਦਾ ਪ੍ਰੋਗਰਾਮ ਤੇ ਬਾਸ ਦਾ ਕਮੈਂਟ ਜ਼ਰੂਰ ਭੇਜੋ ਲਾਇਕ ਕਰਿਓ ਸ਼ੇਅਰ ਕਰਿਓ ਧੰਨਵਾਦ ਬੇਟਾ ਜੁੜੇ ਰਹੋ ਚੈਨਲ ਦੇ ਨਾਲ ਤੇ ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਿਓ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬੇਟਾ ਸਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਲਾ ਬਾਲਾ ਠੀਕ ਹੈ ਜੀ ਮਿਲਦੇ ਹਾਂ ਕੱਲ੍ਹ ਨੂੰ ਬਲੌਗ ਦੇ ਨਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ